जी एक्सीवेटर आ गई एक्सीवेटर आ गई लो जी भाई एक्सीवेटर चाढ़ दी उत्ते अगे अं तो लगे आप तो हूँ एक्सीवेटर ला दी है। कंजर आख्या भी मुड उधर ना सुट ने फिर सुट देना उधर फिर मुश्किल कर देनी साढ़े वास्ते। TX 210 WA क्या करो चोरी तुम नज़ारे मस्कत दे। पंप लगा उधर वो तो असी ब्रिज बनाया पूरा। तेरे दिल दिया अल्लाह जाने हर मोड़ ते तेरे मिलदे गई आशिक ते दीवाने। गोले ने वो जाके सारा मिट्टी पा लिया। हवा ही नहीं चलन दी साडा मोबाइल सुट्टा दी थले। रेडर भी मुंडा पूरे दिनों का चौधरी। इंज तो हम मारन दिया उत्ते ना जैक लाना तो थले ना मिट्टी पवे दी। ये उत्ते हुण मशीनें ने खिलारनी है।
ਲਾਣ ਲੈਣੀ ਬਹਿ ਗਈ ਆ ਥੱਲੇ ਦੇ। ਇਹ ਕਿਹੜੀ ਚੈਨ ਵਾਲੀ ਜਿਹੜੀ ਨਿਕਲ ਜਾਏਗੀ ਟਾਇਰਾਂ ਵਾਲੀ ਹੈ, ਪਿਛਲੇ ਚੱਕ ਲੱਗਾ ਪਿਆ ਥੱਲੇ ਉਹਦਾ। ਹੈਲੋ ਰੰਬਲ ਸੀ ਨਾ ਤਾਂ ਨਹੀਂ ਮਸ਼ੀਨ ਗਈ ਉਹ ਤਾਂ। ਨਿਕਲ ਜਾਈ ਹੁਣ। ਓਏ ਸਾਡੀ ਲਾਨ ਸੁਣਨੀ ਉਹਨੇ। ਉਹ ਵੱਡਾ ਹੁਣ ਤੇ ਲਈ ਆ ਸਾਡੀ ਵੀ ਉਹਨੇ। ਇਹ ਬਲਦੀਆ 'ਚ ਜਾਣ ਵਾਲੀ ਮਿੱਟੀ ਹੈ ਜਿਹੜੀ ਆ ਚੁੱਕਣ ਨਹੀਂ ਸਕਦਾ। ਹੁਣ ਬਸ ਮਸ਼ੀਨ ਆਪਣੀ ਅੱਡੇ ਤੇ ਖਲੋ ਗਈ। ਹੁਣ ਬਸ ਸਿਰਫ ਟਿੱਪਰ ਦਾ ਇੰਤਜ਼ਾਰ ਹੈ। ਟਿੱਪਰ ਆਣੀ ਹੈ ਤੇ ਸੁੱਟੇਗੀ ਦਲਦਲ ਵਾਲੀ ਮਿੱਟੀ, ਐਕਸੀਵੇਟਰ ਦੇ ਨਾਲ ਚੁੱਕ ਕੇ ਉੱਤੇ ਸੁੱਟੀ ਜਾਵਾਂਗੇ ਇਹਦੇ। ਪਹਿਲਾਂ ਤਾਂ ਆਪਣੀ ਮਸ਼ੀਨ ਲਾਈ ਸੀ, ਫਿਰ ਸ਼ਿਵਰ ਲੱਗਾ ਸੀ ਇੱਧਰ।
ਸੱਤ ਲੱਖ ਗਈ ਯਾਰ ਧੋਖ ਲੋ। ਅੰਜ ਲਾਈ ਜਿਵੇਂ ਪਿੱਛੇ ਕੁੱਤਾ ਭੌਂਕਣ ਦਿਆ ਹੈ। ਬਸ ਬਸ ਇਹ ਨੰਜ ਲਾਇਆ ਜਿਵੇਂ ਕੁੱਤਾ ਭੌਂਕਣ ਦਿਆ ਰਾਉਂਡ ਆਊਟ ਯਾਰ ਬੋਨਸ ਮਰ ਦਿਲ ਦੀਆਂ ਅੱਲਾ ਜਾਣੇ। ਚੱਲ ਵੀ ਬਲ ਰੱਖ ਸਤਾਦ ਬਲ ਰੱਖ। ਉਹ ਭੈਣ ਯੱਕਾ ਤੂੰ ਫੋਨ ਕਰ ਲੈ ਵਿੱਚ ਤੈਨੂੰ ਭੈਣ ਨੂੰ ਮਾਰਿਆ।